सब तो पहला तो जिहड़ा हुण स्टेट ऑफ द यूनियन एड्रेस यूएसए दे प्रेसिडेंट मिस्टर जो बाइडन होना वालों किया गया, की कुछ निकल के उस तो बाद आ रहा है? क्योंकि होंदा की है कि एक बार चलो वो अपने स्टेट नू एड्रेस करते हैं, उस तो बाद फिर वो हौली हौली करके एक्सपर्ट्स अपनी ओपीनियन देंगे ने कि बई वो किमें दा रहा, हौली हौली लोगों मकबूलीयत किमें होंगी है, तो एक दो दिन बाद असल रिजल्ट्स जोड़े ने निकल के सामने आते हैं। सो हुण तकरीबन 24 घंटे के करीब वध समां जिहड़ा स्टेट ऑफ द यूनियन एड्रेस नू हो चुका है, हुण तक किदां दा रिस्पोंस मिला जी इस चीज़ नू? हर एक प्रेसिडेंट आप दी टर्म दे विच 3 वारी स्टेट ऑफ द यूनियन एड्रेस दिंदे ने जी। सो ये उन्हां दा अखीरला एड्रेस सीगा जिहदे च उन्होंने सारिआं लई आउटलाइन कीता कि उन्हां दी अकम्पलिशमेंट्स की ने, ते क्योंकि हुण ट्रंप उधरों रिपब्लिकन पार्टी वालों आ रहे ने, सो हुण सारिआं नूं ही पता, ट्रंप नूं भी पता, बाइडन नूं ते लोकां नूं हुण ये क्लीयर है, वोटर्स नूं ते पार्टीज नूं। सो एक किस्म दा हुण इस गियर च आ गया मोमेंटम सारा कि उन्हां दी स्पीच दे विच जिहदी कि उह कई हफ्ते, एक हफ्ते तो तैयारी कर रहे सी तकरीबन आपदे कैंप डेविड ते जाके रिहर्सल ते। सो उन्हां ने कल बड़े जोश नाल अपने आप नूं पहलां नालों जवान दिखा के ये स्पीच कल दित्ती, जिहदे च उन्हां ने अपनियां अकम्पलिशमेंट्स आउटलाइन कीतियां ते आउण वाली टर्म लई उन्होंने की करना उहदे लई कुछ सुझाव ते कुछ मुद्दे दित्ते। फॉर एग्जाम्पल जिवें हुण उन्हां नूं पता कि इमीग्रेशन दा कल बड़ा वड्डा इशू है, इकोनॉमी दा इशू है, इंटरनेशनल पॉलिसी दा बड़ा वड्डा इशू है। सो उन्होंने बार बार अपनी स्पीच दे विच उह दोहराया जिहड़ा उन्होंने आपदे जाणी अकम्पलिश कीता ते जो उन्होंने आउंदी टर्म विच करना, ते जो जिहड़ा कि ट्रंप दी पॉलिसीज नूं अटैक करदा क्योंकि ट्रंप दीयां पॉलिसीज इन्हां दे बिल्कुल तकरीबन उल्ट ने। सो इन्हां ने बार बार ट्रंप नूं 13 वार उहदा नां नहीं लिया, पर अपने तो पहला प्रेसिडेंट, प्रीडिसेसर प्रेसिडेंट कह के वो अपनी स्पीच ते डटे रहे, जिहदे विच उहनां नूं कई वारी बाकी दी डेमोक्रेट पार्टी ने ते कांग्रेसमैन ने खड़े हो के ते ताड़ियां मार के कमाला हैरिस ने स्वागत किया। अच्छा चलो, हुण तक जे आपां मिस्टर जो बाइडन होणा दी पॉपुलैरिटी की गल करिए, जां उहनां दे प्लस एंड माइनसिस की ने, उहनां दे हक च कीड़ियां गल्लां जांदियां ने, खिलाफ़ कीड़ियां ने, हुण तक कीते उहनां ने आप कम कर गिणाए डेमोक्रेट्स ने, तो उहनां तों वेखो वाह वाह करना ही सीगा। पर आम जनता की सोचती है यूएसए की, ये बहुत वड्डा मायने रखता। हुण तक तुहानू की लगता है उहनां दीआं टर्म दे, क्योंकि हुण आखिरी चंद महीने ही रह गए ने, वो पावर दे विच ने, फिर उस तो बाद इलैक्शन होएगी, फिर दोबारा आउंदे कि नहीं, पर हुण तक दा सफ़र उहदे विच किहड़े वड्डियां चीज़ां लगदियां ने कि उन्होंने जो गेन कीतियां, माइनसिस की ने उन्हां दे हुण तक दे, उन्हां ते एक नज़र जे मारनी होए तो किवें मारी जा सकती? आओ पहला ये पहलू तो देखिए कि उन्होंने टर्म, क्योंकि इस तो पहला ट्रंप सिगे, कोविड-19 तो बाद इन्हों की प्रेजिडेंसी आई है जी। ये एक सुलझे हुए 81 साल के बजुर्ग ने जिन्हों का 36 साल का तो सैनेट का तजर्बा जी, 3 वारी 4 वारी पहला प्रेजिडेंट लिए रन किए थे, पहलियां च 8 साल ये वाइस प्रेजिडेंट रहे ने, 3 साल हो गए हुण इन्हों प्रेजिडेंट बनिया नू। इन्होंने स्टेट ऑफ यूनियन च भी कल ये जितलाया, तो वैसे भी सारे नू पता कि यह प्रो एनवायरमेंट ने, इन्होंने काफ़ी सारी पॉलिसीज गो ग्रीन कारां लई ते ड्रिलिंग वास्ते कीतियां ने, क्लीन एनर्जी का बारे इन्हों का फोकस बहुत रहा, 15 मिलियन जॉब्स इन्हों की टेन्योर च क्रिएट हुई ने, इनफ्लेशन घटाई है ते अनइम्प्लॉयमेंट रेट वन ऑफ द लोएसट है, स्टॉक एक्सचेंज बहुत उपर गए ने, अबॉर्शन राइट्स ते बड़े सख्त ने, ते सख्त इन द सेंस अबॉर्शन राइट्स उन्हां लई जदों कोई रेप हो जाता जां कोई होर विक्टम्स ने जां मेडिकली ने उहदे लई इह फलैक्सीबिलिटी दिखा रहे ने। सो ये वेमेन वास्ते बड़ा एक पहलू है जिहदे च कि इन्हां नूं प्लस गिणिया जांदा, ये रिपब्लिकन पार्टी नालों बहुत वड्डा इन्हां दा एक डिफरेंस है जिहड़ा कि आउंदियां इलैक्शनां विच काफ़ी मायना रखदा। इस तों बिना इन्हां ने क्रैडिट कार्ड फीस घट कीतियां जी, ते लोगों के डेट वास्ते काम कर रहे ने, स्टूडेंट लोन माफ किए ने, गन कंट्रोल बारे बहुत सख्त ने, ते हैरानी की गल है कि इन्हों इन्हों दे मित्र जिहड़े थर्ड पार्टी च रन कर रहे सी पिछली बारी, बर्नी सैंडर्स, उन्हों का भी इन्हों साथ काफ़ी बारी मिलया। पिछले हफ्ते ही बर्नी सिमसन जिहड़े कि बड़े सुलझे हुए बजुर्ग ने, उन्होंने भी इन्हों जाके मीटिंग की। ये तो हो गए जी इन्हों के जिहड़े प्लसिस ने।
पर जिहड़े इन्हां दे नैगेटिव गिणे जांदे ने वोटर्स दी गिणती ते अमेरिका दी गिणती च, देखो इन्हां दी लोएस्ट अप्रूवल रेटिंग है इस वेले इन ऑफिस, लोएस्ट रेटिंग होनी बड़ा नैगेटिव फैक्टर आ जी ते ਇਹ ਪਬਲਿਕ ਅਪੀਅਰੈਂਸ ਤੋਂ ਥੋੜਾ ਜਿਹਾ ਹੁਣ ਘਬਰਾ ਰਹੇ ਨੇ, ਭੱਜ ਰਹੇ ਨੇ, ਇਹਨਾਂ ਦੀ ਪਾਰਟੀ ਇਹਨਾਂ ਨੂੰ ਘੱਟ ਆਉਣ ਦਿੱਤੀ ਹੈ, ਦਿੰਦੀ ਹੈ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਕਾਫੀ ਸਾਰੀਆਂ ਇਹਨਾਂ ਤੋਂ ਗਲਤੀਆਂ ਹੋ ਗਈਆਂ, ਨੌਵਾਂ ਦੀਆਂ, ਯਾਦਾਸ਼ਤ ਦੀਆਂ, ਤੇ ਭੁਲੱਕੜ ਨੇ, ਤੇ ਕਈ ਜਗ੍ਹਾ ਠੋਕਰ ਖਾ ਕੇ ਵੀ ਡਿੱਗੇ ਨੇ, ਇਮੀਗ੍ਰੇਸ਼ਨ 'ਚ ਵੀਕ ਨੇ, ਇੰਟਰਨੈਸ਼ਨਲ ਪੋਲਿਸੀ 'ਚ ਇਹਨਾਂ ਨੂੰ ਵੀਕ ਕਹਿ ਰਹੇ ਨੇ, ਸੋ ਇਹ ਡਿਬੇਟ ਤੋਂ ਭੱਜ ਰਹੇ ਨੇ, ਸੋ ਇਹੋ ਜਿਹੀਆਂ ਕਈ ਨੈਗੇਟਿਵ ਗੱਲਾਂ ਨੇ ਜਿਹੜੇ ਇਹਨਾਂ ਦੇ ਹੱਕ 'ਚ ਨਹੀਂ ਜਾਂਦੀਆਂ। ਅੱਛਾ, ਨਿੱਕੇ ਤੋਂ ਨਿੱਕੇ ਬੰਦੇ ਨੂੰ ਜਦੋਂ ਕੋਈ ਪਾਵਰ ਮਿਲਦੀ ਹੈ ਨਾ ਕਿਤੇ, ਤੇ ਬਹੁਤ ਸਾਰੀਆਂ ਗਲਤੀਆਂ ਕਰਦਾ, ਜਦੋਂ ਫਿਰ ਉਸ ਤੋਂ ਵੱਧ ਪਾਵਰ ਮਿਲਦੀ ਹੈ ਤੇ ਗਲਤੀਆਂ ਵੀ ਬੰਦਾ ਉਨੀਆਂ ਵੱਡੀਆਂ ਕਰਦਾ। ਹੁਣ ਜਦੋਂ ਇੱਕ ਸਾਹਿਬ ਦੀ ਦੁਨੀਆ ਦੀ ਸਰਪੰਚੀ ਮਿਲੀ ਹੋਏ ਤੇ ਬੰਦੇ ਨੇ ਕੋਈ ਗਲਤੀਆਂ ਨਾ ਕੀਤੀਆਂ ਹੋਣ, ਇਦਾਂ ਤੇ ਹੋ ਨਹੀਂ ਸਕਦਾ। ਗਲਤੀਆਂ ਕੀ ਨੇ ਹੁਣ ਤੱਕ ਦੀਆਂ ਜੋ ਮਿਸਟਰ ਜੋ ਬਾਈਡਨ ਹੁਣਾਂ ਦੀਆਂ ਤੁਹਾਨੂੰ ਲੱਗਦੀਆਂ ਨੇ? ਇਹ ਦੋ ਵਾਰੀ ਜਹਾਜ਼ ਚੋਂ ਉਤਰਦੇ ਡਿੱਗੇ ਨੇ ਜੀ, 1 Air Force 1 ਚੋਂ ਸਾਈਕਲ ਤੋਂ ਡਿੱਗੇ ਨੇ, ਤੇ ਨੌ ਇਹਨਾਂ ਨੇ ਕਈ ਵਾਰੀ ਮਿਕਸ ਕੀਤੇ ਨੇ ਫਰਾਂਸ ਦੇ ਇਹ ਪ੍ਰੈਜ਼ੀਡੈਂਟ ਦਾ ਸਾਈਕਲ ਤੋਂ ਡਿੱਗਣਾ ਜਾਂ ਜਹਾਜ਼ ਤੋਂ ਡਿੱਗਣਾ, ਇਹ ਵੀ ਗਲਤੀਆਂ ਮੰਨੀਆਂ ਜਾਣਗੀਆਂ? ਇਹ ਤੇ ਕਿਸੇ ਆਮ ਬੰਦੇ ਦਾ ਕਦੀ ਵੀ ਠੇਡਾ ਕਿਤੇ ਲੱਗ ਸਕਦਾ? ਬਜ਼ੁਰਗ ਜ਼ਿਆਦਾ ਪ੍ਰੋਨ ਨੇ ਜੀ, ਬਜ਼ੁਰਗ ਜ਼ਿਆਦਾ ਡਿੱਗਣ ਦਾ ਚਾਂਸਸ ਨੇ, ਸੋ ਇਹ ਆਪਣੇ ਆਪ ਨੂੰ ਭਾਵੇਂ ਨੌਜਵਾਨ ਦਿਖਾਉਂਦੇ ਸੀਗੇ, ਪਰ ਜਦੋਂ ਡਿੱਗ ਪਏ ਤਾਂ ਇਹਨਾਂ ਦਾ ਇੱਕ ਹਾਸੋਹੀਣੀ ਹਾਲਤ 'ਚ ਇਹਨਾਂ ਨੂੰ ਗਿਣਿਆ ਜਾਂਦਾ ਕਿ ਲਓ ਜੀ ਉਹ ਸਟੰਬਲ ਹੋ ਗਿਆ, ਜਾਂ ਉਹਨੂੰ ਕਲਮਜ਼ੀ ਕਹਿ ਦਿੰਦੇ ਆ। ਤੇ ਹਾਂਜੀ, ਇੱਥੋਂ ਦੇ ਹਿਸਾਬ ਨਾਲ ਕਿਉਂਕਿ ਇਹਨਾਂ ਦੇ ਉਮਰ ਦੇ ਨਾਲ ਤੇ ਇਹਨਾਂ ਨੂੰ ਡਿਮੈਂਸ਼ੀਆ ਦੀ ਔਨਸੈਟ ਦੇ ਜਿਹੜੇ ਨੇ ਕਹਿ ਲਓ ਵੀ ਕਿਤੇ ਇਹਨਾਂ ਨੇ ਯਾਦਾਸ਼ਤ ਖੋ ਕੇ ਇਹ ਉੱਧਰ ਨੂੰ ਜ਼ਿਆਦਾ ਬੜਪਣ ਵੱਲ ਤਾਂ ਨਹੀਂ, ਇਸ ਕਰਕੇ ਜੀ। ਬਿਲਕੁਲ ਠੀਕ। ਅੱਛਾ, ਅਗਲੀ ਗੱਲ ਗਰੇਲ ਸਾਹਿਬ, ਹੁਣ ਵੋਟਰਸ ਨੂੰ ਇਹਨਾਂ ਬਾਰੇ ਕਿੰਨਾ ਕੁ ਪਤਾ ਹੈ, ਕਿੰਨੀਆਂ ਕਿੰਨਾਂ ਦੇ ਕੰਮਾਂ ਤੋਂ ਵਾਜਿਬ ਨੇ, ਚਾਹੇ ਉਹ ਹੁਣ ਵਾਲਿਆਂ ਦੀ ਗੱਲ ਕਰ ਲਈਏ, ਚਾਹੇ ਪੁਰਾਣੇ ਡੋਨਲਡ ਟਰੰਪ ਹੁਣਾਂ ਦੀ ਗੱਲ ਕਰ ਲਈਏ, ਕਿ ਕੁਛ ਗਿਣਤੀ ਤੇ ਅਮਰੀਕਾ ਦੇ ਵਿੱਚ ਵੀ ਲੋਕਾਂ ਦੀ ਹੋਏਗੀ ਜਿਹੜੇ ਇਹਨਾਂ ਦੋਵਾਂ ਨੂੰ ਨਹੀਂ ਵੇਖਣਾ ਚਾਹੁੰਦੇ ਹੋਣਗੇ ਦੁਬਾਰਾ? ਦੇਖੋ ਜਿਹੜਾ ਅਮੈਰੀਕਨ ਵੋਟਰ ਆ ਜੀ, ਉਹ ਵੀ ਹਾਲਾਂਕਿ ਉਹ ਬਹੁਤ ਉਹਨਾਂ ਕੋਲ ਡਾਟਾ ਤੇ ਉਹਨਾਂ ਕੋਲ ਰਿਸੋਰਸਿਸ ਬਹੁਤ ਨੇ, ਪਰ ਤੁਹਾਨੂੰ ਇਹ ਸੁਣ ਕੇ ਹੈਰਾਨੀ ਹੋਊਗੀ ਕਿ 40-45% ਵੋਟਰਸ ਨੂੰ ਇਹ ਨਹੀਂ ਪਤਾ ਕਿ ਟਰੰਪ ਤੇ ਚਾਰਜਸ ਕੀ ਨੇ। ਸੋ ਜੇ ਵੋਟਰਸ ਨੂੰ ਇਹ ਨਹੀਂ ਪਤਾ ਕਿ ਉਹਦੇ ਤੇ ਚਾਰਜਸ ਕੀ ਨੇ ਤੇ ਉਹ ਫਿਰ ਵੀ ਵੋਟ ਪਾਉਣਾ ਚਾਹੁੰਦੇ ਨੇ, ਤਾਂ ਇਹਦਾ ਮਤਲਬ ਇਹ ਹੋਇਆ ਕਿ ਉਹਨਾਂ ਦੇ ਕੋਲ ਫੈਕਟਸ ਐਂਡ ਫਿਗਰਸ ਨਹੀਂ ਹੈਗੀਆਂ। ਸੋ ਅਮੈਰੀਕਾ ਦੇ ਇਸ ਵੇਲੇ 40-45% ਵੋਟਰ ਇਹ ਵੀ ਕਹਿ ਰਹੇ ਨੇ ਕਿ ਅਸੀਂ ਇਹ ਬਾਈਡਨ ਤੇ ਟਰੰਪ ਦਾ ਮੈਚ ਦੁਬਾਰਾ ਨਹੀਂ ਦੇਖਣਾ ਚਾਹੁੰਦੇ, ਕਿਉਂਕਿ ਉਹ ਇਹਨਾਂ ਦੀ ਲੜਾਈ ਤੋਂ ਤੇ ਇਹਨਾਂ ਦੇ ਸਟਾਈਲ ਤੋਂ ਦੁਖੀ ਨੇ, ਅਪਰੂਵਲ ਰੇਟਿੰਗਸ ਘੱਟ ਨੇ ਉਧਰੋਂ ਟਰੰਪ ਦੇ ਜਿਹੜੇ ਚਾਰਜਸ ਨੇ, ਪਰ ਟਾਈਮ ਹੀ ਦੱਸੂਗਾ ਜੀ ਕਿ ਅੱਗੇ ਜਾ ਕੇ ਕੀ ਹੁੰਦਾ। ਦੋਨੋਂ ਜਾਣੇ, ਕਿਉਂਕਿ ਉਧਰ ਤਾਂ ਕਮਾਲਾ ਹੈਰਿਸ ਆ ਜੀ, ਤੇ ਟਰੰਪ ਦੇ ਕੋਲ ਵਾਈਸ ਪ੍ਰੈਜ਼ੀਡੈਂਟ ਜੇ ਕਾਲਾ ਟਿਮ ਸਕੌਟ ਨੂੰ ਸਾਊਥ ਕੈਰਲ ਇਹਨਾਂ ਦੇ ਸੈਨੇਟਰ ਨੇ ਜਿਹਨੂੰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੇ ਟਰੰਪ ਉਹਨੂੰ ਲੈ ਕੇ ਆਉਂਦੇ ਨੇ ਤਾਂ ਉਹਦੇ ਨਾਲ ਵੋਟਰਸ 'ਤੇ ਇਹ ਵੀ ਫਰਕ ਪੈਂਦਾ ਜੀ ਕਿ ਰੇਸ ਦਾ ਕੀ ਅਸਰ ਪਊਗਾ ਵੋਟਰਸ 'ਤੇ। ਬਾਕੀ ਇਹ ਹੈ ਕਿ ਜਿਹੜੇ ਸਬਰਬਨ ਵੋਟਰਸ ਨੇ ਉਹਨਾਂ ਦਾ ਕ੍ਰਾਈਮ ਤੇ ਗਨ ਵਾਇਲੈਂਸ ਨਾਲ ਵੀ ਸੰਬੰਧ ਆ ਜੀ, ਇਮੀਗ੍ਰੇਸ਼ਨ ਇਸ ਵੇਲੇ ਬਹੁਤ ਵੱਡਾ ਫੈਕਟਰ ਹੈ, ਤੇ ਇਕੋਨੋਮੀ ਤੇ ਇੰਟਰਨੈਸ਼ਨਲ ਜਿਹੜੀ ਪੋਲਿਸੀਜ਼ ਨੇ ਉਹ ਬੜਾ ਵੱਡਾ ਫੈਕਟਰ ਹੈ। ਸੋ ਜਿਹੜਾ ਇੱਥੋਂ ਦਾ ਵੋਟਰ ਹੈ ਉਹਦੇ ਲਈ ਇਹ ਜਿਹੜੀਆਂ 3-4 ਆਪਾਂ ਗੱਲਾਂ ਕੀਤੀਆਂ ਨੇ, ਇਹ ਬਹੁਤ ਵੱਡਾ ਫੈਕਟਰ ਹੋਊਗਾ ਕਿ ਆਉਂਦੇ 7-8 ਮਹੀਨੇ 'ਚ ਕਿੱਧਰ ਨੂੰ ਜਾਂਦਾ, ਤੇ ਪ੍ਰੈਜ਼ੀਡੈਂਸ਼ੀਅਲ ਡਿਬੇਟ ਹੋਊਗੀ ਕਿ ਨਹੀਂ ਹੋਊਗੀ। ਵੋਟਰ ਨੂੰ ਇਹ ਵੀ ਨਹੀਂ ਪਤਾ ਕਿਉਂਕਿ ਦੋਨਾਂ ਪਾਸਿਆਂ ਤੋਂ ਇਹ ਲੱਗਦਾ ਕਿ ਸ਼ਾਇਦ ਇਸ ਵਾਰ ਹਿਸਟੋਰੀਕਲੀ ਜਿਹੜੀ ਕਿ ਹੁੰਦੀ ਆਈ ਹੈ, ਹੋ ਸਕਦਾ ਪਹਿਲੀ ਵਾਰ ਹੋਵੇ ਕਿ ਟਰੰਪ ਤੇ ਬਾਈਡਨ ਦੀ ਲਾਈਵ ਪ੍ਰੈਜ਼ੀਡੈਂਸ਼ੀਅਲ ਡਿਬੇਟ ਨਾ ਹੋਵੇ। ਉਹ ਕਿਉਂ ਨਹੀਂ ਹੋਵੇਗੀ ਜੀ? ਦੋਨਾਂ ਦਾ ਆਪਸ 'ਚ ਜਿਹੜਾ ਅਗਰੈਸ਼ਨ ਤੇ ਦੋਹਾਂ ਦਾ ਜਿਹੜਾ ਆਪਸ 'ਚ ਬਿਲਕੁਲ ਹੀ ਓਪੋਜ਼ਿਟ ਹੈ, ਪੋਲਰਾਈਜੇਸ਼ਨ ਬਹੁਤ ਆ ਪਾਰਟੀਜ਼ ਦੀ, ਸੋ ਕੰਟਰੀ ਕਿਉਂਕਿ ਹਾਈਲੀ ਪੋਲਰਾਈਜ਼ਡ ਆ ਜੀ, ਸੋ ਕਿਤੇ ਲਸ਼ਕਦੀ ਬਿਜਲੀ 'ਚ ਬੱਦਲ ਲਸ਼ਕਦੇ ਕਿਤੇ ਇੱਕ ਦੂਸਰੇ ਤੇ ਉੱਭੜ ਨਾ ਪੈਣ, ਇਸ ਕਰਕੇ ਇੱਥੋਂ ਤੱਕ ਨੌਬਤ ਆ ਸਕਦੀ ਹੈ, ਆ ਸਕਦੀ ਹੈ ਜੀ। ਕਦੀ ਹੋਇਆ ਇੱਦਾਂ ਕਦੀ ਪਹਿਲਾਂ? ਨਹੀਂ ਜੀ, ਪਰ 6 ਜਨਵਰੀ ਨੂੰ ਜਿਸ ਤਰੀਕੇ ਨਾਲ ਹੋਇਆ ਤੇ ਜਿਸ ਤਰੀਕੇ ਨਾਲ ਇੱਕ ਦੂਸਰੇ ਨੂੰ ਪਿਛਲੀ ਡਿਬੇਟ ਦੇ ਵਿੱਚ ਵੀ ਜੇ ਤੁਹਾਨੂੰ ਯਾਦ ਆ ਤਾਂ ਇੱਕ ਦੂਸਰੇ ਨੂੰ ਸ਼ਟ ਅਪ ਕਹਿਣ ਤੱਕ ਦੀ ਨੌਬਤ ਆਈ ਹੋਈ ਸੀ। ਕਾਫੀ
ਅਗਰੈਸਿਵ ਸੀਗੀ ਡਿਬੇਟ ਤੇ ਕਾਫੀ ਸੁਰਖੀਆਂ ਉਸ ਵਕਤ ਡਿਬੇਟ ਨੇ ਬਟੋਰੀਆਂ ਸਨ। ਚਲੋ ਜੇ ਅਮਰੀਕਾ ਦੇ ਲੋਕਾਂ ਨੂੰ ਇਹ ਕੁਝ ਨਹੀਂ ਦੇਖਣ ਨੂੰ ਮਿਲੇਗਾ ਤੇ ਇਹ ਵੈਸੇ ਲੋਕਾਂ ਦੇ ਹਿੱਤ 'ਚ ਤੇ ਮਾੜੀ ਗੱਲ ਆ। ਹਾਂ, ਲੀਡਰਾਂ ਦੇ ਪੱਖ ਦੀ ਜਾਂ ਪਾਰਟੀਆਂ ਦੇ ਪੱਖ ਦੀ ਇਹ ਗੱਲਾਂ ਇਹਨਾਂ ਨੂੰ ਕਿਹਾ ਜਾ ਸਕਦਾ। ਗੈਰਲ ਸਾਹਿਬ, ਅਸੀਂ ਪਹਿਲਾਂ ਜਿਵੇਂ ਵੋਟਰਸ ਨੂੰ ਕਿੰਨਾ ਕੁ ਪਤਾ ਜਾਂ ਵੋਟਰਸ ਨੂੰ ਸਾਰੇ ਕੁਝ ਬਾਰੇ ਕਿੰਨੀ ਕੁ ਜਾਣਕਾਰੀ ਹੈ, ਡਿਬੇਟ ਹੋਏਗੀ ਕਿ ਜਾਂ ਨਹੀਂ ਹੋਏਗੀ, ਉੱਤੇ ਗੱਲ ਕਰਦੇ ਸੀ। ਹੁਣ ਅਮਰੀਕਾ 'ਚ ਵੱਡੀ ਗਿਣਤੀ ਦੇ ਵਿੱਚ ਮਿਨੋਰਿਟੀਜ਼ ਨੇ ਜਿਹਦੇ ਵਿੱਚ ਬਲੈਕਸ ਆਉਂਦੇ ਨੇ, ਹਿਸਪੈਨਿਕ ਲਟੀਨੋਜ਼ ਨੇ, ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਬਹੁਤ ਵੱਡੀ ਗਿਣਤੀ ਇੰਡੀਅਨਸ ਦੀ, ਚਾਈਨੀਜ਼ ਦੀ ਜਾਂ ਹੋਰ ਲੋਕਾਂ ਦੀ ਆਉਂਦੀ ਹੈ, ਨਾਲ ਦੇ ਨਾਲ ਜਿਹੜੇ ਮੁਸਲਿਮਸ ਨੇ ਉਹ ਵੀ ਕਿਤੇ ਨਾ ਕਿਤੇ ਕੁਛ ਆਧਾਰ ਰੱਖਦੇ ਨੇ ਯੂ ਐੱਸ ਦੀ ਪੋਲੀਟਿਕਸ ਦੇ ਵਿੱਚ। ਕਿੰਨੀ ਕੁ ਟੋਟਲ ਪਰਸੈਂਟੇਜ ਵੋਟ ਇਹਨਾਂ ਦੀ ਸਾਰਿਆਂ ਦੀ ਸਾਂਝੀ ਅੰਦਾਜ਼ਨ ਜੇ ਆ ਜਾਂਦੀ ਹੋਏਗੀ, ਆਪਾਂ ਡਿਟੇਲ 'ਚ ਤਾਂ ਫਿਰ ਕਦੀ ਜਾਵਾਂਗੇ, ਪਰ ਪ੍ਰਭਾਵ ਕਿੰਨਾ ਕੁ ਮਿਨੋਰਿਟੀਜ਼ ਦਾ ਜਿਹੜੀ ਘੱਟ ਗਿਣਤੀਆਂ ਦਾ ਅਮਰੀਕਾ ਦੀ ਸਿਆਸਤ ਉੱਤੇ? ਅਮਰੀਕਾ ਵੀ ਮਲਟੀਕਲਚਰਲ ਜਾਂ ਮੈਲਟਿੰਗ ਪੋਟ ਕਹਿ ਲਓ ਉਹਦਾ ਹਿੱਸਾ ਜੀ, ਮਲਟੀਕਲਚਰਲ ਕਮਿਊਨਿਟੀਜ਼, ਕਿਊਬਨਸ, ਲਟੀਨੋਸ, ਮੈਕਸੀਕਨ, ਸਾਊਥ ਅਮਰੀਕਨ, ਏਸ਼ੀਅਨਸ, ਇੰਡੀਅਨ, ਜੈਪਨੀਜ਼, ਇਜ਼ਰਾਈਲੀਜ਼, ਜੂਇਸ਼ ਤੇ ਰਸ਼ੀਅਨਸ ਵੀ ਨੇ। ਸੋ ਯੂਰੋਪੀਅਨ ਨੇ, ਹਰ ਇੱਕ ਅਮੈਰੀਕਨ ਦਾ ਅਕਸਰ ਨੂੰ ਯੂਰਪ ਨਾਲ ਹੀ ਡਿਸੈਂਡੈਂਟਸ ਨੇ ਉੱਥੋਂ ਦੇ ਜੀ, ਤਿੰਨ ਚਾਰ ਪੁਸ਼ਤਾਂ ਤੋਂ। ਸੋ ਇਹਨਾਂ ਕੌਮਾਂ ਦਾ ਫੰਡ ਰੇਜ਼ਿੰਗ 'ਚ ਬਿਜ਼ਨਸ ਨਾਲ, ਕਾਰਪੋਰੇਸ਼ਨਸ ਨਾਲ ਤੇ ਇਕੋਨੋਮੀ ਨਾਲ ਜਾਂ ਆਈਟੀ ਨਾਲ ਬੜਾ ਵੱਡਾ ਸੰਬੰਧ ਆ, ਟ੍ਰੇਡ ਨਾਲ ਸੰਬੰਧ ਆ। ਸੋ ਹੈ ਤਾਂ ਹੈ ਜੀ, ਪਰ ਇੱਕ ਫੈਕਟਰ ਮੁੜ ਕੇ ਇਹ ਆ ਜਾਂਦਾ ਕਿ ਇੰਟਰਨੈਸ਼ਨਲ ਪੋਲਿਸੀਜ਼ ਤੇ, ਜੇ ਟਰੰਪ ਦਾ ਇਹ ਰੈਪੂਟੇਸ਼ਨ ਆ ਰਿਹਾ ਕਿ ਉਹ 7 ਕੰਟਰੀਜ਼ ਤੋਂ ਮੁਸਲਿਮਸ ਨੂੰ ਬੈਨ ਕੀਤਾ ਉਹਨਾਂ ਨੇ ਤੇ ਮੁਸਲਿਮਸ ਵਾਸਤੇ ਉਹ ਹਾਰਡ ਸਟੈਂਡ ਲੈ ਰਹੇ ਨੇ, ਤਾਂ ਨੈਚੁਰਲੀ ਇਹ ਗੱਲ ਸਾਹਮਣੇ ਆਊਗੀ ਜੀ ਕਿ ਉਹ ਮੁਸਲਿਮ ਵੋਟ ਤੇ ਕਾਊਂਟ ਨਹੀਂ ਕਰਨਗੇ। ਇਸੇ ਤਰੀਕੇ ਨਾਲ ਜੇ ਉਹ ਵਾਈਸ ਪ੍ਰੈਜ਼ੀਡੈਂਟ ਲਈ ਟਿਮ ਸਕੌਟ ਨੂੰ ਲੈਂਦੇ ਨੇ ਜਿਹੜੇ ਕਿ ਕਾਲੇ ਓਰੀਜਨ ਦੇ ਨੇ, ਤਾਂ ਉਹ ਉਹਨਾਂ ਦੇ ਲਈ ਪਲੱਸ ਜਾਂਦਾ। ਇਨ ਜਨਰਲ ਜਿਹੜੇ ਲਟੀਨੋਜ਼ ਨੇ, ਸਾਊਥ ਅਮੈਰੀਕਨਸ ਨੇ, ਉਹਨਾਂ ਦਾ ਵੀ ਹੱਕ ਤਕਰੀਬਨ ਇਸ ਵੇਲੇ ਇੱਧਰ ਨੂੰ ਜਾ ਰਿਹਾ ਕਿ ਉਹ ਟਰੰਪ ਦੀ ਸਪੋਰਟ ਵੱਲ ਜ਼ਿਆਦਾ ਜਾ ਰਹੇ ਨੇ। ਅੱਛਾ ਜੀ, ਸੋ ਕੁੱਲ ਮਿਲਾ ਕੇ ਇੰਡੀਅਨ ਕਮਿਊਨਿਟੀਜ਼ ਦਾ ਵੀ ਤਕਰੀਬਨ ਟ੍ਰੈਂਡ ਟਰੰਪ ਵੱਲ ਨੂੰ ਜ਼ਿਆਦਾ ਝੁਕਾ ਜਾਂਦਾ ਜੀ, ਕਿਉਂਕਿ ਉਹਨਾਂ ਦੀ ਟੈਕਸ ਦੀਆਂ ਪਾਲਿਸੀਜ਼ ਨੇ ਤੇ ਉਹਨਾਂ ਦਾ ਜਿਹੜਾ ਸਟਾਈਲ ਆ ਉਹ ਇੰਡੀਅਨਸ ਨੂੰ ਜ਼ਿਆਦਾ ਅਪੀਲ ਕਰਦਾ। ਸੋ ਕੁੱਲ ਮਿਲਾ ਕੇ ਜਿੰਨੀਆਂ ਕੁ ਵੀ ਮਿਨੋਰਿਟੀਜ਼ ਨੇ ਉਹ ਡੋਨਲਡ ਟਰੰਪ ਉਹਨਾਂ ਦੇ ਹੱਕ ਵਿੱਚ ਹੀ ਭੁਗਤਣਗੀਆਂ ਫਿਰ, ਇਦਾਂ ਤੁਸੀਂ ਕਹਿ ਸਕਦੇ ਹੋ? ਮੈਜੋਰਿਟੀ ਉਧਰ ਨੂੰ ਜਾ ਰਹੀ ਹੈ ਜੀ, ਤੇ ਮੈਜੋਰਿਟੀ ਇਹ ਫੀਲ ਕਰਦੀ ਹੈ ਕਿ ਟਰੰਪ ਸਾਡਾ ਜ਼ਿਆਦਾ ਸਮਰਥਕ ਹੋਊਗਾ। ਪ੍ਰਭਾਵ ਪਾਉਂਦੇ ਨੇ ਕੁੱਲ ਮਿਲਾ ਕੇ ਕੁਛ ਪਰਸੈਂਟੇਜ ਵੋਟਾਂ ਦੇ ਵਿੱਚ ਫਰਕ ਪੈਂਦਾ? ਕੋਈ ਐਸੀਆਂ ਸੀਟਾਂ ਹੈ ਜਾਂ ਕੁਛ ਐਸੀਆਂ ਸਟੇਟਾਂ ਜਿੱਥੇ ਜਿਹੜਾ ਸੰਘਣਾ ਪ੍ਰਭਾਵ ਹੈ ਇਹਨਾਂ ਮਿਨੋਰਿਟੀਜ਼ ਦਾ? ਵੈਸੇ ਤਾਂ ਜੀ ਸਵਿੰਗ ਸਟੇਟਸ ਦਾ ਹੀ ਜ਼ੋਰ ਆ, ਕਿਉਂਕਿ ਜਿਹੜੀਆਂ ਰੈਡ ਸਟੇਟ ਨੇ ਉਹ ਰੈਡ ਨੇ, ਜਿਹੜੀਆਂ ਬਲੂ ਨੇ ਉਹ ਗ੍ਰੀਨ ਬਲੂ ਨੇ ਹਿਸਟੋਰੀਕਲੀ। ਪਰ ਜਿੱਥੇ ਫੰਡ ਰੇਜ਼ਿੰਗ ਦੀ ਗੱਲ ਆਉਂਦੀ ਹੈ ਤੇ ਪ੍ਰੈਜ਼ੀਡੈਂਟ ਵਾਸਤੇ, ਹੁਣ ਜਿਵੇਂ ਰਿਪਬਲਿਕਨ ਨੈਸ਼ਨਲ ਕਾਂਗਰਸ ਪਾਰਟੀ ਆ ਜਿਹੜੀ ਰਿਪਬਲਿਕਨਸ ਦੀ, ਉਹਨੂੰ ਫੰਡਸ ਦੀ ਇਸ ਵੇਲੇ ਸ਼ੋਰਟੇਜ ਆਈ ਹੋਈ ਹੈ। ਪਰ ਹੁਣ ਕਿਉਂਕਿ ਉਸ ਪਾਰਟੀ ਚ ਟਰੰਪ ਨੇ ਆਪਦੀ ਡਾਟਰ ਇਨ ਲਾਅ ਨੂੰ ਲੈ ਆਂਦਾ ਜੀ, ਸੋ ਫੰਡਿੰਗ ਵਾਸਤੇ ਬਾਕੀ ਦੀਆਂ ਕਮਿਊਨਿਟੀਜ਼ ਹਮੇਸ਼ਾ ਪਾਰਟਿਸਪੇਟ ਕਰਦੀਆਂ। ਮੈਂ ਕਈ ਪੰਜਾਬੀਆਂ ਨੂੰ ਜਾਣਦਾ ਜਿਨ੍ਹਾਂ ਨੇ ਜਾਂ ਨਿੱਕੀ ਹੇਲੀ ਨੂੰ ਪੈਸੇ ਦਿੱਤੇ ਸੀ ਜਾਂ ਟਰੰਪ ਕੰਪੇਨ ਚ ਪਾਰਟਿਸਪੇਟ ਕਰਦੇ ਨੇ। ਅੱਛਾ, ਤੁਸੀਂ ਟਰੰਪ ਹੁਣਾਂ ਦੀ ਗੱਲ ਤੋਰੀ ਹੈ ਤੇ ਇਹਨਾਂ ਦਾ ਡਰਾਇੰਗ ਬੋਰਡ ਕੀ ਕਹਿੰਦਾ ਹੈ, ਇਹਨਾਂ ਦੇ ਕੀ ਪਲੱਸ ਐਂਡ ਮਾਈਨਸ ਨੇ ਹੁਣ ਤੱਕ, ਕਿਉਂਕਿ ਟੈਨਿਓਰ ਤੇ ਇਹਨਾਂ ਦੀ ਮਤਲਬ ਪੁਰਾਣੀ ਸੀਗੀ, ਉਦੋਂ ਦੇ ਬਹੁਤ ਸਾਰੇ ਕੁਛ ਨੈਗੇਟਿਵਸ ਹੋਣਗੇ ਜਿਹੜੇ ਹਾਲੇ ਤੱਕ ਇਹਨਾਂ ਦੇ ਨਾਲ ਹੀ ਚੱਲਣਗੇ, ਪਰ ਹੁਣ ਇਹਨਾਂ ਦੇ ਪਲੱਸ ਮਾਈਨਸ ਖੱਬੇ ਸੱਜੇ ਧਿਆਨ ਮਾਰਨਾ ਹੋਏ, ਪੱਖ 'ਚ ਕਿਹੜੀਆਂ ਚੀਜ਼ਾਂ ਨੇ, ਵਿਰੋਧ 'ਚ ਕਿਹੜੀਆਂ ਚੀਜ਼ਾਂ ਨੇ? ਟਰੰਪ ਨੂੰ ਟੈਂਪਰਾਮੈਂਟ ਨਾਲ ਜੇ ਰਿਲੇਟ ਕਰੀਏ ਨਾ, ਤੇ ਇਹ ਕਹੀਏ ਅੱਜ ਤੁਹਾਡਾ ਟਰੰਪ ਕਿਹੋ ਜਿਹਾ, ਹਾਂ ਅੱਜ ਦੇ ਮੂਡ ਕਿਹੋ ਜਿਹਾ, ਕਿਉਂਕਿ ਜੀ ਟਰੰਪ ਇਜ਼ ਟਰੰਪ, ਈਵਨ ਮੀਡੀਆ ਕਹਿੰਦਾ ਟਰੰਪ ਇਜ਼ ਟਰੰਪ, ਆਪਾਂ ਕੱਲ ਵੀ ਗੱਲ ਕੀਤੀ ਸੀ, ਨੋਬਡੀ ਇਜ਼ ਟਰੰਪ। ਟਰੰਪ ਦੇ ਲਈ ਕੁਛ ਤਾਂ ਚੈਲੰਜਸ ਨੇ ਜੀ ਪਾਰਟੀ ਨੂੰ ਯੂਨਾਈਟ ਕਰਨ ਲਈ, ਕਿਉਂਕਿ ਉਹਨਾਂ ਦੇ ਅਗੇਂਸਟ ਇੱਕ ਰਿਪਬਲਿਕਨ ਇੱਕ ਰੈਪਲ ਗਰੁੱਪ ਚੱਲਿਆ ਸੀ, ਜਿਹਦੇ ਚ ਮਿਟ ਰੋਮਨੀ ਵੀ ਸੀ, ਨਿੱਕੀ ਹੇਲੀ ਵੀ ਇੱਕ ਤਰੀਕੇ ਨਾਲ, ਲਿਜ਼ ਚੇਨੀ ਫਾਰਮਰ ਵਾਈਸ ਪ੍ਰੈਜ਼ੀਡੈਂਟ ਡਿਕ ਚੇਨੀ ਦੀ ਡਾਟਰ ਤੇ ਮਿਚ ਮਕੈਨਲ। ਹੁਣੇ ਜੇ ਇੱਕ ਸਾਲ ਤੱਕ ਦੇਖੋ ਉਹਨਾਂ ਨੇ ਗੱਲ ਨਹੀਂ ਸੀ ਕੀਤੀ ਟਰੰਪ ਨਾਲ, ਪਰ ਪਰਸੋਂ ਜਾ ਕੇ ਉਹ ਫਟਾਫਟ ਆਪਦਾ ਸਾਥ ਦੇ ਆਏ। ਸੋ ਉਹਨਾਂ ਲਈ ਇਹ ਹੈ ਜੀ ਕਿ ਉਹ ਥਰਡ ਟਰਮ ਨੋਮੀਨੀ ਨੇ, ਪਹਿਲਾਂ ਵੀ 2 ਵਾਰੀ ਨੋਮੀਨੀ ਹੋਏ ਨੇ ਉਹ ਜੀ, ਤੇ ਉਹ ਡਿਬੇਟ ਲਈ ਕਹਿ ਰਹੇ ਨੇ ਬਾਈਡਨ ਨੂੰ, ਬਾਈਡਨ ਉਹਦੇ ਤੋਂ ਸ਼ਾਇਦ ਡੈਮੋਕ੍ਰੈਟਿਕ ਪਾਰਟੀ ਉਸ ਤੋਂ ਭੱਜਦੀ ਨਜ਼ਰ ਆਉਂਦੀ ਹੈ। ਉਹਨਾਂ ਦੇ ਪਲੱਸਿਸ ਇਹ ਨੇ ਜੀ ਕਿ ਉਹਨਾਂ ਨੇ ਡ੍ਰਿਲਿੰਗ ਘਰੇ ਬਹੁਤ ਕਰਨੀ ਹੈ, ਓਇਲ ਦੀ ਮਾਈਨਿੰਗ ਘਰੇ ਬਹੁਤ ਕਰਨੀ ਹੈ, ਇਮੀਗ੍ਰੇਸ਼ਨ ਲਈ ਉਹਨਾਂ ਦਾ ਜਿਹੜਾ ਸਟੈਂਡ ਆ ਯੂਐਸ ਲਈ ਉਹ ਬੜਾ ਫਰਮ ਆ, ਉਹ ਕਹਿੰਦੇ ਮੈਂ ਸਟੇਟਸ ਤੋਂ ਐਜੂਕੇਸ਼ਨ ਸਟੇਟਸ ਨੂੰ ਦੇ ਦੇਣੀ ਹੈ ਤਾਂ ਕਿ ਉਹ ਬੈਟਰ ਫੈਸਲਾ ਲੈ ਸਕਣ। ਦੇਖੋ ਪਰਸੋਂ ਉਹਨਾਂ ਨੂੰ ਐਲਨ ਮਸਕ ਮਿਲ ਕੇ ਆਇਆ। ਸੋ
ਉਹਨਾਂ ਨੇ ਡੈਟ ਲੋਅਰ ਕਰਨਾ ਕਾਰਪੋਰੇਸ਼ਨਸ ਵਾਸਤੇ, ਉਹਨਾਂ ਨੇ ਪਹਿਲਾਂ ਵੀ ਡੈਟ ਲੋਅਰਿੰਗ ਦੀ ਜਦੋਂ ਗੱਲ ਕੀਤੀ ਸੀਗੀ, ਸੋਰੀ ਟੈਕਸਿਸ, ਉਹ ਟੈਕਸ ਕੱਟ ਵਾਸਤੇ ਮਸ਼ਹੂਰ ਨੇ, ਤੇ ਜੋ ਕਰਨਾ ਉਹ ਕਹਿੰਦੇ ਮੈਂ ਇਨਫਰਾਸਟ੍ਰਕਚਰ ਡਿਵੈਲਪ ਕਰਨੀ ਹੈ। ਇਹ ਤਾਂ ਉਹਨਾਂ ਦੇ ਕਈ ਵੀ ਹੈਗੇ ਨੇ ਜੀ ਪਲੱਸਿਸ। ਨੈਗੇਟਿਵ ਇਹ ਵੀ ਆਉਂਦਾ ਕਿ ਉਹਨਾਂ ਨੇ ਗਨ ਕੰਟਰੋਲ ਲਈ ਉਹਨਾਂ ਦਾ ਜਿਹੜਾ ਸਟੈਂਡ ਆ ਉਹ NRA ਤੇ ਜਾ ਕੇ ਬੋਲੇ ਨੇ, ਤੇ ਉਹਨਾਂ ਦਾ ਗਨ ਕੰਟਰੋਲ ਲਈ ਕੋਈ ਫਰਮ ਨਹੀਂ ਹੈਗਾ। ਜਿਹੜੇ ਅਰਬਨ ਤੇ ਸਬਰਬਨ ਜਿਹੜੀਆਂ ਪਾਪੂਲੇਸ਼ਨਸ ਨੇ ਉਹਨਾਂ 'ਚ ਇਹ ਕਾਫੀ ਵੱਡਾ ਫੈਕਟਰ ਹੈ ਕਿ ਗਨ ਨੂੰ ਅਸੀਂ ਮਾਸ ਸ਼ੂਟਿੰਗਸ ਤੋਂ ਕਦੋਂ ਖਹਿੜਾ ਛਡਾਉਣਾ। ਉਹਨਾਂ ਨੇ ਲੇਟਲੀ ਇਹ ਵੀ ਕਿਹਾ ਕਿ ਕੰਟਰੀ ਇਜ਼ ਫਾਲਿੰਗ ਅਪਾਰਟ। ਸੋ ਜਿਹੜਾ ਆਮ ਬੰਦੇ ਦੇ ਮਨ 'ਚ ਜਦੋਂ ਤੁਸੀਂ ਇਹੋ ਜਿਹਾ ਦਹਿਲਕਾ ਮਚਾਉਂਦੇ ਹੋ ਤਾਂ ਸਿਟਿੰਗ ਪ੍ਰੈਜੀਡੈਂਟ ਵਾਸਤੇ ਉਹ ਇੱਕ ਚੈਲੰਜ ਬਣ ਜਾਂਦਾ। ਉਹਨਾਂ ਨੇ ਟੈਕਸ ਜਿਹੜਾ ਕੋਡ ਆ ਉਹਨੂੰ ਸਿੰਪਲੀਫਾਈ ਕੀਤਾ, ਉਹਨਾਂ ਨੇ ISIS ਤੇ ਅਟੈਕ ਬੋਲੇ ਕੀਤੇ ਨੇ ਤੇ ਉਹਨੂੰ ਕੰਟਰੋਲ 'ਚ ਕੀਤਾ। ਇੰਟਰਨੈਸ਼ਨਲ ਪਾਲਿਸੀ 'ਚ ਉਹ ਫਰਮ ਨੇ ਤੇ ਪਰ ਉਹ ਇੰਟਰਨਲ ਡਿਵੈਲਪਮੈਂਟ ਤੇ ਜ਼ਿਆਦਾ ਜ਼ੋਰ ਦੇਣੇ ਚਾਹੁੰਦੇ ਨੇ। ਨੈਗੇਟਿਵ ਇਹ ਨੇ ਜੀ, ਉਹਨਾਂ ਨੂੰ ਕਲਟ ਲੀਡਰ ਕਿਹਾ ਗਿਆ ਕਿਸੇ ਵੇਲੇ। ਸੋ ਉਹਨਾਂ ਨੇ ਕਿਸੇ ਵੇਲੇ ਆਪ ਨਿੱਕੀ ਹੇਲੀ ਨਾਲ ਡਿਬੇਟ ਨਹੀਂ ਕਰਨੀ ਚਾਹੁੰਦੇ ਸੀਗੇ, ਪਰ ਹੁਣ ਉਹ ਬਾਈਡਨ ਨੂੰ ਕਹਿ ਰਹੇ ਨੇ ਕਿ ਮੇਰੇ ਨਾਲ ਡਿਬੇਟ ਕਰੋ। ਸੋ ਕਈ ਉਹਨੂੰ ਇਸ ਗੱਲ ਨੂੰ ਕੰਟਰੋਵਰਸ਼ੀਅਲ ਦੇਖਦੇ ਨੇ। ਉਹ ਅਨਪ੍ਰੈਡਿਕਟੇਬਲ ਵੀ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਦਾ ਅੱਜ ਦਾ ਮੂਡ ਕੀ ਹੈ, ਉਹਨਾਂ 'ਤੇ ਡਿਪੈਂਡ ਕਰਦਾ। ਪਰ ਕਿਉਂਕਿ ਉਹ ਕੈਸ਼ ਟਾਈਟ ਨੇ ਤੇ ਉਹਨਾਂ ਨੇ ਹੁਣ ਥੋੜ੍ਹੀ ਜਿਹੀ ਫਲੈਕਸੀਬਿਲਿਟੀ ਦਿਖਾਈ ਹੈ, ਹੁਣ ਉਹ ਮੀਡੀਆ ਨੂੰ ਇਹ ਕਹਿ ਰਹੇ ਨੇ ਕਿ ਬੀ ਫੇਅਰ ਟੂ ਅਸ। ਪਿਛਲੀ ਵਾਰੀ ਉਹ ਕਹਿੰਦੇ ਸੀ ਯੂ ਆਰ ਫੇਕ ਨਿਊਜ਼, ਪਰ ਹੁਣ ਉਹ ਪਹਿਲਾਂ ਨਾਲੋਂ ਰਿਫਾਈਨ ਹੋ ਕੇ ਆਉਣਾ ਚਾਹੁੰਦੇ ਨੇ ਤਾਂ ਕਿ ਆਪਦਾ ਇਮੇਜ ਇੰਪਰੂਵ ਕਰ ਸਕਣ। ਅੱਛਾ, ਮੈਨੂੰ ਸਹੀ ਕਰਿਓ ਜੇ ਮੈਂ ਗਲਤ ਹੋਵਾਂ, ਹਿਸਟਰੀ 'ਚ ਪਹਿਲੇ ਪ੍ਰੈਜੀਡੈਂਟ ਨੇ ਸ਼ਾਇਦ ਜਿਹੜੇ ਦੋ ਵਾਰੀ ਇੰਪੀਚ ਹੋਏ ਨੇ, ਤੇ ਇਹ ਵੀ ਉਹਨਾਂ ਦੇ ਮਾਈਨਸ 'ਚ ਜਾਂਦਾ ਹੋਊ? ਹਾਂਜੀ, ਮੈਂ ਉਹ ਲਿਸਟ ਨੂੰ ਕੱਟ ਸ਼ਾਰਟ ਕਰ ਗਿਆ ਜੀ। ਹਾਂਜੀ, ਸਿਟਿੰਗ ਪ੍ਰੈਜੀਡੈਂਟ ਨੇ ਜਿਹੜੇ ਦੋ ਵਾਰੀ ਇੰਪੀਚ ਹੋਏ ਨੇ ਲੋਅਰ ਹਾਊਸ 'ਚੋਂ, ਕਾਂਗਰਸ 'ਚੋਂ। ਸੋ ਇਹ ਸਾਰੀਆਂ ਚੀਜ਼ਾਂ ਅਮੈਰੀਕਨਸ ਵਿਚਾਰਦੇ ਜ਼ਰੂਰ ਹੋਣਗੇ ਵੋਟ ਪਾਉਣ ਤੋਂ ਪਹਿਲਾਂ? ਬਿਲਕੁਲ ਵਿਚਾਰਦੇ ਆ ਜੀ। ਉਹਨਾਂ ਦੇ ਲਈ ਹੁਣ ਦੇਖੋ ਇਹ ਆ ਜਿਹੜੇ ਰੇਸ਼ੀਅਲ ਗੱਲ ਸੀਗੀ, ਸਾਰਿਆਂ ਨੂੰ ਪਤਾ ਕਿ ਉਹ KKK ਨਾਲ ਵੀ ਅਲਾਈਨਡ ਨੇ, ਸੁਪਰਮੈਸਿਸਟ ਗਰੁੱਪ ਨੇ ਜਿਹੜੇ, ਉਹ ਉਹਨਾਂ ਦੇ ਕੋਲ ਆ ਕੇ ਮੀਟਿੰਗ ਕਰਦੇ ਰਹੇ ਨੇ। ਸੋ 32 ਕੰਟਰੀਆਂ ਦਾ ਇੰਟਰਨੈਸ਼ਨਲੀ ਸਰਵੇ ਇਹ ਕਹਿੰਦਾ, ਜਿਹਦੇ 'ਚ 62% ਲੋਕ 32 ਕੰਟਰੀਜ਼ 'ਚੋਂ ਇਹ ਕਹਿੰਦੇ ਨੇ ਕਿ ਜੇ ਟਰੰਪ ਬਣ ਗਿਆ ਤਾਂ ਸਾਡਾ ਕੀ ਬਣਨਾ ਯੂਰੋਪੀਅਨ ਕੰਟਰੀਜ਼। ਅੱਛਾ ਗਰੇਲ ਸਾਹਿਬ, ਗਨ ਵਾਇਲੈਂਸ ਇੱਕ ਵੱਡਾ ਮੁੱਦਾ ਇਸ ਵਕਤ ਅਮਰੀਕਾ ਦਾ, ਵੱਡੀ ਗਿਣਤੀ ਬਹੁਤ ਵੱਡੀ ਗਨ ਲੋਬੀ ਹੈ ਜਿਹੜੀ ਇਸ ਵਕਤ ਬਹੁਤ ਸਟਰੋਂਗ ਆ ਅਮਰੀਕਾ ਦੇ ਵਿੱਚ, ਅਤੇ ਬਹੁਤ ਸਾਰੇ ਆਮ ਲੋਕ ਉਹ ਵੀ ਨੇ ਜਿਹੜੇ ਇਸ ਗਨ ਕਲਚਰ ਦੇ ਖਿਲਾਫ ਵੀ ਖੁੱਲ੍ਹ ਕੇ ਗੱਲਬਾਤ ਕਰਦੇ ਨੇ। ਲੋਕ ਜਦੋਂ ਕੋਈ ਘਟਨਾ ਹੁੰਦੀ ਹੈ ਤਾਂ ਇਹਦੇ 'ਤੇ ਬੈਨ ਵੀ ਲਾਉਣਾ ਚਾਹੁੰਦੇ ਨੇ। ਦੂਜੇ ਬੰਨੇ ਵੱਡੀ ਗਿਣਤੀ ਲੋਕਾਂ ਦੀ ਖੜੀ ਹੈ ਜਿਹੜੇ ਕਹਿੰਦੇ ਕਿ ਬੁਰੇ ਦੇ ਹੱਥ 'ਚ ਗਨ ਆ ਜੇ, ਅਤੇ ਫਿਰ ਜੇ ਚੰਗੇ ਦੇ ਹੱਥੋਂ ਖੋਲ੍ਹੀ ਤਾਂ ਫਿਰ ਉਹ ਬੁਰਾ ਹੋਰ ਪਾਵਰਫੁੱਲ ਹੋ ਜੂਗਾ। ਪਰ ਇੱਕ ਘਟਨਾ ਜਿਹੜੀ ਡਿਟਰੋਇਟ ਮਿਸ਼ੀਗਨ ਦੀ, ਤਕਰੀਬਨ 1.25 ਸਾਲ ਪੁਰਾਣੀ ਆ, 15 ਸਾਲ ਦਾ ਬੱਚਾ 4 ਬੱਚੇ ਹੋਰ ਮਾਰ ਦਿੰਦਾ, ਉਸ ਕੇਸ 'ਚ ਹੁਣ ਅਪਡੇਟ ਆਈ ਹੈ। ਆਪਣੇ ਆਪ 'ਚ ਇੱਕ ਬੜੀ ਦਿਲ ਦਹਿਲਾਉਣ ਵਾਲੀ ਖਬਰ ਆ ਨਾ, ਕੀ ਅਪਡੇਟ ਆਈ ਹੈ ਜੀ ਇਸ ਕੇਸ ਦੇ ਵਿੱਚ? ਕੇਸ ਬਾਰੇ ਜਦੋਂ ਗੱਲ ਕਰਦੇ ਹਾਂ ਜੀ, ਉਦੋਂ ਪਹਿਲਾਂ ਇਹ ਜਾਣਨਾ ਬੜਾ ਜ਼ਰੂਰੀ ਹੈ। ਦੇਖੋ, ਇੱਥੇ ਪੀਜ਼ਾ ਲੈਣਾ ਸੌਖਾ, ਮੈਡੀਸਨ ਲੈਣੀ ਔਖੀ ਹੈ। ਪੀਜ਼ਾ ਤੇ ਮੈਡੀਸਨ ਲੈਣੀ ਔਖੀ ਹੈ, ਪਰ ਗਨ ਲੈਣੀ ਸੌਖੀ ਹੈ, ਦੇਖੋ ਤੁਸੀਂ। ਸੋ ਪੋਲੀਟੀਕਲੀ ਵੀ ਦੋਨੋਂ ਪਾਰਟੀਜ਼ ਇਸ ਗੱਲ 'ਤੇ ਜ਼ੋਰ ਦੇ ਰਹੀਆਂ ਕਿ ਪਿੱਛੇ ਬੈਕਗਰਾਊਂਡ ਚੈੱਕ ਹੋਣਾ ਚਾਹੀਦਾ, ਪਰ ਇਹ ਇਫੈਕਟਿਵ ਨਹੀਂ ਹੋਇਆ। ਮਦਰਜ਼ ਫਾਰ ਡਰੰਕਨ ਐਂਡ ਆਲ ਜਿਹੜੇ ਬੜਿਆਂ ਨੇ ਗਨ ਵਾਇਲੈਂਸ 'ਤੇ ਜ਼ੋਰ ਦਿੱਤਾ ਜੀ, ਪਰ ਅਮੈਰੀਕਾ 'ਚ ਇਸ ਗੱਲ ਨੂੰ ਕੋਈ ਨੱਥ ਨਹੀਂ ਪਾ ਸਕਿਆ। ਦੇਖੋ, 1899 ਤੋਂ ਲੈ ਕੇ 500 ਮਿਲੀਅਨ ਗਨਸ ਨੇ ਅਮੈਰੀਕਾ 'ਚ US ਮਾਰਕੀਟ ਵਾਸਤੇ ਜਿਹੜੀ ਲੋਕਾਂ ਦੇ ਹੱਥਾਂ 'ਚ ਨੇ, ਉਹਨਾਂ 'ਚੋਂ 145 ਮਿਲੀਅਨ ਗਨਸ ਇਹ ਨੇ ਜਿਹੜੀ ਤੁਸੀਂ ਕਿਤੇ ਵੀ ਚਾਹੇ ਲੁਕੋ ਕੇ ਚਾਹੇ ਸ਼ਰੇਆਮ ਲਿਜਾ ਸਕਦੇ ਹੋ, ਤੁਹਾਨੂੰ ਕੰਸੀਲਡ ਪਰਮਿਟ ਨਹੀਂ ਚਾਹੀਦਾ। ਬਹੁਤ ਵੱਡੀ ਗੱਲ ਹੈ ਜੀ ਇਹ। 2013 ਤੋਂ ਗਨ ਵਾਇਲੈਂਸ ਵਾਧਾ ਆ ਰਿਹਾ, 2020 'ਚ 22 ਮਿਲੀਅਨ ਗਨਸ ਵਿਕੀਆਂ ਨੇ, 21 'ਚ 19 ਮਿਲੀਅਨ ਵਿਕੀਆਂ, 22 'ਚ 16.5 ਵਿਕੀਆਂ, 23 'ਚ 14 ਮਿਲੀਅਨ ਵਿਕੀਆਂ। ਇੰਨੀਆਂ ਗਨਸ ਮਾਰਕੀਟ 'ਚ ਆਉਂਦੀਆਂ ਨੇ, ਕਈਆਂ 'ਤੇ ਉਹ ਕੰਟਰੋਲ ਨਹੀਂ ਕਰਦੇ, ਕਈਆਂ 'ਤੇ ਉਹ ਉਹਨਾਂ 'ਤੇ ਇਹ ਨਹੀਂ ਬੈਕਗਰਾਊਂਡ ਚੈੱਕ ਕਰਦੇ ਕਿ ਮੈਂਟਲੀ ਬੰਦੇ ਕੈਪੇਬਲ ਨੇ ਕਿ ਨਹੀਂ ਕੈਪੇਬਲ। ਹੁਣ ਜਿਵੇਂ ਮਾਸ ਸ਼ੂਟਿੰਗ 2024 'ਚ ਆਲਰੇਡੀ 165 ਦੇ ਕਰੀਬ ਬੰਦੇ ਮਰ ਚੁੱਕੇ ਨੇ ਤੇ 100 ਦੇ ਕਰੀਬ ਮਾਸ ਸ਼ੂਟਿੰਗਸ ਹੋ ਚੁੱਕੀਆਂ। ਸੋ ਜਿਹੜੀ ਘਟਨਾ ਦੀ ਤੁਸੀਂ ਗੱਲ ਕੀਤੀ ਹੈ ਜੀ, ਉਹ ਹੈਗੀ ਆ ਈਥਨ ਕਰੁੰਬਲੇ, ਆਕਸਫੋਰਡ ਹਾਈ ਸਕੂਲ ਡੈਟਰੋਇਟ ਮਿਸ਼ੀਗਨ ਦੇ ਕੋਲੇ 15 ਸਾਲ ਦੇ ਬੱਚੇ ਨੂੰ ਉਹਦੇ ਮਾਪਿਆਂ ਨੇ, ਜੇਮਸ ਤੇ ਜੈਨੀਫਰ ਕਰੁੰਬਲੇ ਨੇ,
क्रिसमस तो महीना पहला 9mm का पिस्टल गिफ्ट दिता, क्रिसमस गिफ्ट। वह बच्चा चार दिन बाद स्कूल लै गया। स्कूल जाके उस बच्चे ने ड्रॉइंग बनाई कि ड्रॉइंग उन्हें लिखा कि ब्लड एवरीवेयर, माई लाइफ इज यूजलैस, हैल्प मी। वो टीचर ने जदों ड्राइंग देखी जी, उन्हें मापियां नूं सद लिया। उस दिन मापे जदों स्कूल आए, वह एडमिनिस्ट्रेशन नाल लड़न लग गए। एडमिनिस्ट्रेशन नाल लड़ के वह घरे चले गए ते उन्होंने गुस्सा दिखाया, पर बच्चे दे झोले च नहीं देखा कि वह गन नाल लैके आ गया सी। वह बच्चे ने गन कढ़ी कुछ मिनट बाद ते चार बच्चे उन्हें मार दिते, सत जख्मी करते। हुण उहनूं एज अडल्ट उहनूं उहदी होई है जी इनकुआरी, उहदे च उहनूं उम्र भर की कैद दित्ती है। उहदी माता नूं चार काउंट उहदे ते ने, ते नाल इह वी है कि उहने आपदे बच्चे की केयर नहीं कीती, ते नाल कि उहने गन नहीं उस दिन संभाली ते बच्चे नूं घर नहीं लैके। इही केस हुण परसों उहदे पिता ते होया जी। ਸੋ ਉਹਦੇ ਤੇ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ, ਸ਼ਾਇਦ 15 ਸਾਲ ਦੀ ਸਿਰਫ ਲਾਈਫ ਉਹਨਾਂ ਨੂੰ। अपने आप ची किन्नी माड़ी खबर आना है। खैर समा पूरा हो गया ਗਰੇਲ ਸਾਹਿਬ, ਅੱਜ ਲਈ ਤੁਹਾਡਾ ਬਹੁਤ ਧੰਨਵਾਦ ਜੀ। ਹੁਣ ਅਗਲੇ ਸੋਮਵਾਰ ਨੂੰ ਮੁਲਾਕਾਤ ਹੋਵੇਗੀ। ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਮੈਂ ਦੱਸ ਦਵਾਂ, ਆਪਾਂ ਜਿਵੇਂ ਮੰਡੀਆਂ ਦੇ ਭਾਅ ਦੱਸਦੇ ਹੁੰਦੇ ਸੀ ਮਾਸਟਰ ਜੀ ਤੇ ਠੰਡੂ ਰਾਮ ਜੀ, 1950-1960 ਦੇ ਕਰੀਬ ਵਾਲੀਆਂ, 1970 ਵਾਲੇ ਜਾਣਦੇ ਨੇ। ਸੋਨਾ ਬਹੁਤ ਰਾਈਜ਼ ਕਰ ਰਿਹਾ, ਚਾਂਦੀ ਰਾਈਜ਼ ਕਰ ਰਹੀ ਹੈ ਤੇ ਰੁਪਏ ਦਾ ਰੇਟ ਹੋਰ ਰਾਈਜ਼ ਕਰ ਰਿਹਾ। ਸੋ ਰੁਪਇਆ ਐਕਚੁਅਲੀ ਡਾਲਰ ਦੇ ਮੁਕਾਬਲੇ ਸਿਰਫ 82 ਰੁਪਏ ਤੇ 77 ਸੈਂਟ ਤੇ ਆ ਗਿਆ, 70 ਪੈਸੇ ਤੇ। ਬਿਲਕੁਲ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਗਰਲ ਸਾਹਿਬ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੋ ਅੱਜ ਦੇ ਇਸ ਪ੍ਰੋਗਰਾਮ 'ਚ ਇੰਨਾ ਹੀ ਜੀ। ਮੈਨੂੰ ਜੋਗਰਾ ਸਿੰਘ ਕਾਲੋ ਨੂੰ ਮੈਂ ਦਿਓ ਆਗਿਆ, ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ ਤੁਹਾਡੇ ਲਈ।